Hey guys, this is Samarpreet Singh from Ambersar Vlogs, and today I'm making a video on DB killer, how to install a DB killer in a Red Rooster exhaust. My bike has Red Rooster exhaust and today I'll be installing DB killer on my bike. So आज दी सारी वीडियो ਉਹਦੇ ਬਾਰੇ ਹੋਏਗੀ ਤੇ ਕਿੱਦਾਂ DB killer ਇੰਸਟਾਲ ਕਰਨਾ ਹੈ, ਕੀ ਬੈਨੀਫਿਟਸ ਐਂਡ ਕੀ ਸਾਰਾ ਕੁਝ ਇਹਦਾ ਹੈਗਾ। This is the DB killer ਜੋ ਆਪਾਂ ਇੰਸਟਾਲ ਕਰਨਾ, Red Rooster ਦਾ DB killer। ਅੱਜ ਆਪਾਂ ਇਹਨੂੰ ਇੰਸਟਾਲ ਕਰਨਾ, ਇੱਥੋਂ ਐਲਨ ਕੀ ਤੇ ਲਗਾ ਕੇ ਇਹਨੂੰ ਇੰਸਟਾਲ ਕਰਨਾ। ਇਹ ਰੈਡ ਰੂਸਟਰ ਤੋਂ ਮੈਂ ਮੰਗਾਇਆ, ਰੈਡ ਰੂਸਟਰ ਤੋਂ ਆਇਆ। ਓਕੇ, ਮੈਂ ਆ ਗਿਆ ਵਾ ਆਪਣੇ ਸੰਦੀਪ ਭਾਜੀ ਕੋਲ। ਅਸੀਂ ਅੱਜ ਇੰਸਟਾਲ ਕਰਾਉਣਾ ਵਾ ਅੱਜ ਦਾ ਰੈਡ ਰੂਸਟਰ ਦਾ DB ਕਿਲਰ। ਆ ਮੇਰਾ ਆ ਗਿਆ ਵਾ, ਸੱਤ ਗਿਆ ਹੋਇਆ। ਆਪਾਂ ਸੰਦੀਪ ਭਾਜੀ ਕੋਲ ਵੀ ਅੱਜ ਇੰਸਟਾਲੇਸ਼ਨ ਕਰਾਵਾਂਗੇ। ਇੱਥੇ ਮੈਂ ਆਇਆ ਹੋਇਆ ਵਾ ਹਿੰਦੁਸਤਾਨ ਮੋਟਰਸਾਈਕਲ ਵਰਲਡ ਤੇ। ਆ ਦੇਖੋ, ਕੋਈ ਵੀ ਤੁਹਾਨੂੰ ਅਸੈਸਰੀ ਕੋਈ ਚੀਜ਼ ਚਾਹੀਦੀ ਹੋਵੇ ਤੇ ਆਪਣੇ ਸੰਦੀਪ ਭਾਈ ਦੀ ਦੁਕਾਨ ਹੈ, ਕੋਈ ਅਸੈਸਰੀ ਵਗੈਰਾ ਚਾਹੀਦੀ ਹੋਵੇ ਆਪਣੇ ਸੰਦੀਪ ਭਾਜੀ ਕੋਲ ਆਇਆ ਜਾ ਸਕਦਾ ਹੋਵੇ। ਸਲੈਕਸ਼ਨ ਆ ਰਿਹਾ ਤੁਸੀਂ ਸੋਲਰ ਤੇ ਨਾ ਸਟੇਜ ਕੀਤੀ ਜਾ ਸਕਦੇ। ਮੇਰਾ 400 ਗ੍ਰੇਡ ਦਾ ਸਟੇਨਲੈਸ ਸਟੀਲ ਦਾ ਸਲੈਂਸਰ ਹੈ। ਦੈਟਸ ਵਾਈ ਇਹਦਾ ਚਿਕਨ ਕਰੇ ਵਿੱਚ ਕਰਨਾ ਪਿਆ ਲਾਈਕਸ ਮੇਰਾ ਸਲੈਂਸਰ ਦਾ ਇਹਦਾ ਸਲੈਂਸਰ ਉਤਾਰਦਾ ਹੁਣ ਸਲੈਂਸਰ ਦੇ ਵਿੱਚ ਹੋਲ ਕਰਕੇ ਇਹਦੇ 'ਚ DB ਕਿਲਰ ਲਾ ਜਾਓ। ਇਹ ਖੜੇ ਆ ਹਿੰਦੁਸਤਾਨ ਮੋਟਰਸਾਈਕਲ ਵਰਲਡ। ਤੁਹਾਨੂੰ ਕਿਸੇ ਕਿਸਮ ਦੀ ਬਾਈਕਿੰਗ ਅਸੈਸਰੀ, ਬਾਈਕਿੰਗ ਲਾਈਟ, ਕੋਈ ਬਾਈਕ ਸਰਵਿਸ, ਕੋਈ ਕੁਝ ਵੀ ਕਹੀ ਹੋਵੇ ਤੁਸੀਂ ਇੱਥੇ ਆ ਸਕਦੇ ਹੋ। ਆ ਗਿਆ ਸੰਦੀਪ ਭਾਜੀ, ਸਤਿ ਸ਼੍ਰੀ ਅਕਾਲ ਜੀ, ਜਿਹੜਾ ਤੁਹਾਨੂੰ ਪੂਰਾ ਅਸਿਸਟ ਕਰਨਗੇ ਯਾਰ। ਰੀਜ਼ਨੇਬਲ ਪ੍ਰਾਈਸਿੰਗ ਤੇ ਵਧੀਆ ਚੀਜ਼ ਵਾਸਤੇ ਤੁਸੀਂ ਬੈਸਟ ਦੁਕਾਨ ਆ। ਦੇਖੋ ਮੈਂ ਇਹਨਾਂ ਦਾ ਨੰਬਰ ਵੀ ਸ਼ੇਅਰ ਕਰ ਰਿਹਾ ਤੁਹਾਡੇ ਨਾਲ। ਹਿੰਦੁਸਤਾਨ ਮੋਟਰਸਾਈਕਲ ਵਰਲਡ ਲੋਕੇਸ਼ਨ ਇਹਨਾਂ ਦੀ ਹੈਗੀ ਆ ਰੇਲਵੇ ਰੋਡ ਦੇ ਵਿੱਚ ਅੰਮ੍ਰਿਤਸਰ ਰੇਲਵੇ ਰੋਡ ਸਾਈਕਲ ਮਾਰਕੀਟ ਦੇ ਵਿੱਚ ਹੈਗੀ ਜੀ। ये मेरा रेड रूस्टर एग्जॉस्ट, ये है DB किलर में इसको फिट करेंगे ऐसे, इसको फिट होगा ऐसे करके फिट हो जाएगा। इधर ये भी सावधानी है इन सलेंसर को फिट कराना। ये तक भाई तो आए हैं मछली बंदी इतने सारा ਇਹਦਾ ਨਾਲ ਠੀਕ ਹੋਊਗਾ ਤੇ ਇਹ ਬਣੂਗਾ। फाइनली बाइक का काम हो गया वा। और देखो लग गया वा DB किलर में। आवाज़ मुझे घट जाऊगी, कोई पुलिस का कोई चलान की कुछ नहीं होना, कोई दिक्कत नहीं। हे गाइस, होप यू गाइस लाइक माई वीडियो। तुहानू पसंद आई होएगी वीडियो, बड़ी मेहनत लगती है वीडियो बनाने वाले। जे तो तुम्हें वीडियो पसंद आई डू लाइक शेयर तो सबसक्राइब। यार बड़ी मेहनत लगती वीडियो बनाने लगे, पहले वीडियो शूट करो, फिर एडिट करो, फिर अपलोड करो। तुसी सबसक्राइब कर देंगे हो, लाइक कर देंगे हो, शेयर कर देना, बड़ी मोटिवेशन मिलती है। सो नीड योर लव एंड सपोर्ट गाइस।